आज अस चले चंडीगढ़ मसूरी तो आ गई साड़ी फिर एक ट्रिप निकी जी ट्रिप मिनी ट्रिप पे असी चंडीगढ़ लाइव गा रहे ने अपना सॉन्ग कंटैक्ट नंबर एंड आई डी इंस्टाग्राम आई डी मैशन कर दाँगी एंड फ्रेंड्स मैंने बहुत ही सोहना लगे सूट ऐसा कंबीनेशन बहुत अच्छा है पिंक तो आ सी ग्रीन का एंड फ्रेंड्स उन्होंने को लहंगे भी अवेलेबल ने सूट शरारे प्लाजो जो मर्जी मंगवा लो एंड फ्रेंड्स तुम उन्होंने आई डी तो जरूर जाओ उन्होंने पेज विजिट करो एंड उन्होंने कंटैक्ट करके अपना ऑर्डर जरूर प्लेस करो एंड फ्रेंड्स अज अस चले चंडीगढ़ मसूरी तो आ गई साड़ी फिर एक ट्रिप निकी जी ट्रिप मिनी ट्रिप पे असी चंडीगढ़ जा रहे हैं तो चंडीगढ़ साड़ी मीटिंग है राजवीर जमुंदा सर नाल ते मन्नतूर मैम नाल मैं तो बहुत एक्साइटेड हाँ तो हूँ बस असी थोड़ी देर निकलन लगे हाँ पापा रह गए ने बस थोड़ा जहा तैयार होना हो गए ने पापा भी रेडी हो गए ने हाय कर दो सारे सत श्री अकाल जी किदा सारे आपा रेडी हां हुन चलन लई पते बस पते तो सब तो पहले रेडी हो जांदे बट ये फोन लाके फिर बैठ जांदा ते इदे च असी मन्नत मैम वास्ते गिफ्ट लिया वो पाया होया है रस्ते जो मिल गया पैकिंग वाला बैग तो ले लाँगे है ना नहीं तो फिर यही चलेगा सारा दुबई बैग ही हम सी चलन लग्या घर तो लिपगार्ड ला ला सिर तो वैसलीन ला लैनी सी खुश्की जी मारीे भैने फेस के उ इन्नी ड्राइनैस होंगी है ना बहुत ज्यादा ड्राइनैस भूल च ना आना कहने ना संभारे पे अपना एक घंटा तीन घंटे चलो हम आप चलने फ्रेंड गाइस हम सी पहुंच चुके हैं चंडीगढ़ रोड से कैमरा लगा हो हवा बहुत ज्यादा पहाड़ी एरिया च आ गया सानू उन्हां ने गलत लोकेशन सेंड कर दिती सी असीं पहलां गलत रस्ते चले गए सानू केड़ी बोली सीख गए मसूरी वाले ने सीखी राजवीर सर मिलने वास्ते है फतेह बनाएगा रील थार भी खड़ी है ओए फतेह बना ली ਸਤਿ ਸ਼੍ਰੀ ਅਕਾਲ ਜੀ ਬਹੁਤ ਵਧੀਆ ਲੱਗਿਆ ਮਿਲ ਕੇ ਹਾਂਜੀ
ਕਿਵੇਂ ਸਤਿ ਸ਼੍ਰੀ ਅਕਾਲ ਠੀਕ ਹੋ ਤੂੰ ਨਹੀਂ ਬਣਾਉਂਦਾ ਰੀਲ ਇਹ ਬਣਾਉਂਦਾ ਹੈ ਬਹੁਤ ਖਤਰਨਾਕ ਤਰੀਕੇ ਨਾਲ ਮੇਰੀ ਤੇ ਲਾਸਟ ਵਾਇਰਲ ਵੀ ਹੋਈ ਸੀ ਵਿਦਿਆ ਅੱਛਾ ਮੈਮ ਨਾਲ ਹੀ ਪਹਿਲਾ ਕਲੈਬ ਕੀਤਾ ਸੀ ਇਹਨੇ ਹੁਣ ਭਾਜੀ ਨਾਲ ਗੁਰਸੀਰਤ ਦਾ ਕਲੈਬ ਹੈ ਪਹਿਲਾਂ ਰਾਜਵੀਰ ਭਾਜੀ ਨਾਲ ਤੇ ਫਿਰ ਉਦੋਂ ਬਾਅਦ ਮੈਮ ਨਾਲ ਲੋਕੇਸ਼ਨ ਬਹੁਤ ਸੋਹਣੀ ਫਾਰਮ ਹਾਊਸ ਹੈ ਬਹੁਤ ਵਧੀਆ ਚੰਡੀਗੜ੍ਹ ਦੇ ਆਊਟਸਾਈਡ ਤੇ ਸਮਝ ਨਹੀਂ ਆਈ ਕਿ ਜ਼ੋਰ ਦੀ ਬੋਲੋ ਜੇ ਜਾਵਾਂਗੇ ਟਾਈਮ ਲੱਗੇਗਾ ਵਾਈ ਟਾਈਮ ਕਿਉਂ ਲੱਗੇਗਾ ਜਾ ਹੀ ਨਾ ਪਏ ਥੱਲੇ ਸੀਰਤ ਨੂੰ ਉੱਤੇ ਬਿਠਾਉਣ ਲੱਗੇ ਨੇ ਮੋਟੋ ਜੀ ਕਦੀ ਤੋੜਦੇ ਤੇਰੀ ਫੇਵਰੇਟ ਕਿਹੜੀ ਹੈ ਕਿਹੜੀ ਲੈਜੈਂਡਰ ਦੱਸ ਕਿਹੜੀ ਫੇਵਰੇਟ ਹੈ ਤੇਰੀ ਆਪਣਾ ਸੌਂਗ ਹੁਣ ਸੀਰਤ ਦੀ ਤੇ ਮੈਮ ਦੀ ਹੋਏਗੀ ਰੀਲ ਬਣੇਗੀ ਹਾਂ ਬਣਾ ਰਹੇ ਜਿਸ ਗਾਣੇ ਤੇ ਵੀਡੀਓ ਬਣਾ ਰਹੇ ਨਾ ਥਾਰ ਤੇ ਐਕਚੁਅਲੀ ਥਾਰ ਗਾਣਾ ਸਾਡਾ ਸਾਰਿਆਂ ਦਾ ਬਹੁਤ ਜ਼ਿਆਦਾ ਫੇਵਰਿਟ ਹੈ ਬਹੁਤ ਜ਼ਿਆਦਾ ਮਤਲਬ ਸੁਣ ਸੁਣ ਕੇ ਕਸਾ ਲਿਆ ਸੁਣ ਸੁਣ ਕੇ ਪਲੀਜ਼ ਤੁਸੀਂ ਵੀ ਸੁਣੋ ਯਾਰ ਜਿਨ੍ਹਾਂ ਨੇ ਨਹੀਂ ਸੁਣਿਆ ਬਹੁਤ ਸੋਹਣਾ ਗਾਣਾ ਤੇ ਤੁਸੀਂ ਵੀ ਸਾਡੇ ਵਰਗੀਆਂ ਇੰਨੀਆਂ ਸੋਹਣੀਆਂ ਸੋਹਣੀਆਂ ਵੀਡੀਓ ਬਣਾਓ ਜਿਹੜੀ ਇਸ ਤੋਂ ਬਾਅਦ ਬਣੇਗੀ ਨਹੀਂ ਸਹੀ ਗੱਲ ਸਾਰੇ ਬਣਾਓ ਟੈਗ ਕਰੋ ਮੈਮ ਨੂੰ ਹਾਂ ਸ਼ੇਅਰ ਵੀ ਕਰੋ ਲਾਈਕ ਵੀ ਕਰੋ ਕਮੈਂਟਸ ਕਰੋ ਤੇ ਹੋਰ ਕੀ ਹੁੰਦਾ ਬਸ ਇਹੀ ਸਾਰਾ ਕੁਝ ਹੁੰਦਾ ਹਾਂ ਬਸ ਇੰਨਾ ਹੁੰਦਾ ਇੰਨਾ ਹੀ ਕਰ ਲਓ ਬਸ ਬਹੁਤ ਛੱਡ ਲੈ ਸਾਨੂੰ ਸਬਸਕ੍ਰਾਈਬ ਕਰ ਲਓ ਪਿਆਰ ਦੇਣਾ ਚਲੋ ਮੈਮ ਠੀਕ ਹੈ ਹੁਣ ਠੀਕ ਹੈ ਜਾਂਦੇ ਹਾਂ ਥੈਂਕ ਯੂ ਸੋ ਮਚ ਤੁਸੀਂ ਹਮੇਸ਼ਾ ਮੈਨੂੰ ਸਪੋਰਟ ਕਰਦੇ ਹੋ ਤੇ ਤੁਹਾਨੂੰ ਪਰਮਾਤਮਾ ਬਹੁਤ ਬਹੁਤ ਤਰੱਕੀਆਂ ਦੇਵੇ ਗੋਡ ਬਲੈਸ ਯੂ ਅੱਛੀ ਅੱਛੀ ਪੜ੍ਹਾਈ ਕਰਨੀ ਹੈ ਬਹੁਤ ਜ਼ਿਆਦਾ ਪੜ੍ਹਨਾ ਹੈ ਅਤੇ ਉਸ ਤੋਂ ਬਾਅਦ ਫਿਰ ਬਹੁਤ ਅੱਛੀ ਐਕਟਰੈਸ ਬਣਨਾ ਹੈ ਨੋਟ ਮੋਡਲ ਐਕਟਰੈਸ ਬਹੁਤ ਵੱਡੀ ਐਕਟਰੈਸ ਬਣਨਾ ਠੀਕ ਹੈ
God bless you. Okay, ma'am. Thank okay. you. Okay. Bye bye. Bye bye. बहुत बढ़िया. Bye bye, Paji. And thank you so much. And hi, I mean to meet you too. ओके बाय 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 कर 6 बजने वाले ने असि निकल चुके मैम बट सरदार साहब ने सानू सेर भुखे मार छड़े है कुछ नहीं खवाया सिर्फ आइसक्रीम नहीं उथे मैम ने तानू सारा कुछ ते पुछया सैंडविच खा लो चिप्स खा लो नहीं उथे ओ मैं सिर्फ ਭੁੱਖ ਵੀ ਨਹੀਂ ਸੀ ਆਉਂਦੀ ਸਿਰਫ ਮੈਂ ਫੈਂਟਾ ਤੇ ਚਿਪਸ ਖਾਦੇ ਉਹ ਪਤਾ ਇਹਨੂੰ ਉਹਨਾਂ ਨੇ ਬਿਸਕੁਟ ਚਿਪਸ ਪਤਾ ਨਹੀਂ ਕਈ ਕੁਝ ਰੱਖ ਦਿੱਤਾ ਸੀ ਅੱਗੇ ਇਹਨਾਂ ਨੇ ਖਾਦਾ ਹੀ ਨਹੀਂ ਸਿਰ ਤੇ ਵੀ ਉਦੋਂ ਦਿਲ ਵੀ ਨਹੀਂ ਕਰ ਰਿਹਾ ਜੀ ਭੁੱਖ ਨਹੀਂ ਸੀ ਹੈਗੀ ਸੋ ਲੇਟ ਵੀ ਕਾਫੀ ਹੋ ਗਿਆ ਬਟ ਹੁਣ ਚਲੋ ਕੁਝ ਵਧੀਆ ਜਿਹਾ ਖਾਣੇ ਆ ਆਈਸਕ੍ਰੀਮ ਇਹਨਾਂ ਨੂੰ ਖਵਾਤੀ ਇੱਕ ਇੱਕ ਤੇ ਹੁਣ ਕੁਝ ਹੋਰ ਵੇਖਨੇ ਆ ਭੁੱਖ ਮੈਨੂੰ ਵੀ ਲੱਗ ਗਈ ਹੁਣ ਉਸ ਟਾਈਮ ਥੋੜਾ ਜਿਹਾ ਚਲੋ ਸਾਰੇ ਹੀ ਨਾ ਮਾਹੌਲ ਵਧੀਆ ਬਣਿਆ ਸੀ ਸੋ ਮੈਂ ਮੰਨਤ ਮੈਮ ਸਣ ਰਾਜਵੀਰ ਭਾਜੀ ਸੋ ਇਸ ਕਰਕੇ ਉਦੋਂ ਸੋ ਲੈ ਲਓ ਕੋਈ ਗੱਲ ਉੰਜ ਦੇ ਦੇ 10 ਰੁਪਏ ਲੈਣੇ ਤਾਂ ਅਸੀਂ ਪੈਣ ਦਾ ਕੀ ਕਰਨਾ ਸੋ ਉਦੋਂ ਇੰਨੇ ਬਿਜੀ ਸੀ ਇਸ ਕਰਕੇ ਟਾਈਮ ਥੋੜਾ ਲੱਗਾ ਨਹੀਂ ਲੋਕਾਂ ਬਸ ਕੋਈ ਨਹੀਂ ਰੱਖ ਲਓ ਹੁਣ ਅਸੀਂ ਅੱਜ ਆਪਣਾ YouTube ਵੀ ਵੈਰੀਫਾਈਡ ਕਰਵਾਉਣ ਲਈ ਅਪਲਾਈ ਕਰਨਾ ਆਪਣਾ YouTube ਚੈਨਲ ਨੂੰ ਵੈਰੀਫਾਈਡ ਕਰਵਾਉਣੇ ਕਿਉਂਕਿ ਸਾਰਿਆਂ ਨੇ ਕਰਵਾਏ ਨੇ ਆਪਾਂ ਅੱਜ ਕਰਵਾਉਣੇ ਆ ਅੰਕੁਸ਼ ਭਾਜੀ ਨਾਲ ਕੋਲ ਚੱਲੇ ਆ ਸੋ ਫਿਰ ਉਦੋਂ ਬਾਅਦ ਵੇਨੇ ਕੀ ਹੁੰਦਾ ਮੈਨੂੰ ਪਤਾ ਕਿਉਂ ਜਗ੍ਹਾ ਪਸੰਦ ਹੈ ਕਿਉਂਕਿ ਉਧਰ ਮੈਨੂੰ GTA 5 ਖੇਡਣ ਨੂੰ ਮਿਲ ਜਾਂਦੀ ਹੈ ਉਹਨਾਂ ਕੋਲ ਉਹਨਾਂ ਦੇ ਗੇਮਿੰਗ ਚੈਨਲ ਵੀ ਹੈਗੇ ਨੇ ਭਾਜੀ ਇਹਨਾਂ ਦੇ ਤੇ ਇਹਨੂੰ ਉੱਥੇ ਜ਼ਿਆਦਾ ਮਜ਼ਾ ਆਉਂਦਾ ਚਲੋ ਪਹੁੰਚਨੇ ਉੱਥੇ ਫਿਰ ਮਿਲਨੇ ਅਸੀਂ ਆਏ ਅੰਕੁਸ਼ ਭਾਜੀ ਇਹਨਾਂ ਕੋਲ ਆਪਣੀ ਤੇ ਰਿੰਗ ਲਾਈਟ ਮੰਗਵਾਈ ਸੀ ਆਪਾਂ ਸਾਡੀ ਨਵੀਂ ਰਿੰਗ ਲਾਈਟ ਆ ਗਈ ਏ ਨਵੀਂ ਰਿੰਗ ਲਾਈਟ ਏ ਬੈਟਰੀ ਵਾਲੀ ਏ ਇਹਨੂੰ ਬਿਜਲੀ ਨਾਲ ਵੀ ਚੱਲੇਗੀ ਤੇ ਬੈਟਰੀ ਨਾਲ ਵੀ ਚੱਲੇਗੀ ਸੋ ਬਾਕੀ ਚੈਨਲ ਵੈਰੀਫਾਈਡ ਉਹ ਕਰਤਾ ਭਾਜੀ ਇਹਨਾਂ ਨੇ ਟਾਈਮ ਲੱਗੇਗਾ 24 ਤੋਂ 48 ਘੰਟੇ ਦੇ ਵਿੱਚ ਵੀ ਵੈਰੀਫਾਈਡ ਹੋ ਜਾਏਗਾ ਤੇ ਉਸ ਤੋਂ ਬਾਅਦ ਆਪਾਂ ਛਕਾਂਗੇ ਗਰਮ ਗਰਮ ਪੀਜ਼ਾ ਅਸੀਂ ਤੇ ਪੀਜ਼ਾ ਮੰਗਾਇਆ ਹੁਣ ਭਾਜੀ ਹੋਰਾਂ ਨੇ ਸਾਡੇ ਲਈ ਬੜੀ ਭੁੱਖ ਲੱਗੀ ਸੀ ਪੀਜ਼ਾ ਹਟ ਤੋਂ ਆ ਗਿਆ ਪੀਜ਼ਾ ਪੀਜ਼ਾ ਪੀਜੇ ਨੂੰ ਪੀ ਜੋ ਬਸ ਹੁਣ ਪਤੇ ਆ ਜਾ ਉਹਦਾ ਵੀ ਗੇਮ ਉਹਦੇ ਗੇਮਾਂ ਖੇਡਣ ਲੱਗਾ ਆਪਣੀਆਂ ਹੁਣ ਤੇ ਬਸ ਗੇਮਿੰਗ ਦੀ ਆਖਰ ਆਈ ਉਧਰ ਲੱਗਾ ਗੇਮਿੰਗ ਚੈਨਲ ਤੇ ਬੱਗੇ ਵੀਰ ਨਾਲ ਲੱਗਾ ਵੀ ਗੇਮ ਖੇਡਣ ਗਾਇਸ 7:30 ਹੋ ਗਏ ਨੇ ਹੁਣ ਰਾਤ ਦੇ ਸੋ ਆਪਾਂ ਨਿਕਲ ਚੁੱਕੇ ਆਪਣੇ ਘਰ ਵੱਲ ਨੂੰ ਤੇ ਅੱਜ ਬੜਾ ਇੰਜੋਏ ਕੀਤਾ ਬੜਾ ਮਜ਼ਾ ਆਇਆ ਤੇ ਜਿੰਨੇ ਵੀ ਰਾਜਵੀਰ ਜੰਦਾ ਭਾਜੀ ਨਾਲ ਤੇ ਮੰਨਤ ਨੂਰ ਮੈਮ ਨਾਲ ਗੁਰਸੀਰਤ ਦੀਆਂ ਰੀਲਸ ਵੇਖਣੀਆਂ ਨੇ ਜਿੰਨੇ ਫੋਲੋ ਨਹੀਂ ਕੀਤਾ ਇੰਸਟਾਗ੍ਰam ਤੇ ਆਈਡੀ ਆ ਰਹੀ ਹੈ ਥੱਲੇ chima_gursirat ਜੇਤੀ ਛੇਤੀ ਫੋਲੋ ਕਰਕੇ ਤੇ ਵਧੀਆ ਵਧੀਆ ਰੀਲਸ ਤੁਸੀਂ ਜਲਦੀ ਜਲਦੀ ਵੇਖੋ ਤੇ ਸਨੈਪਚੈਟ ਤੇ ਵੀ ਗੁਰਸੀਰਤ ਨੂੰ ਤੁਸੀਂ ਐਡ ਕਰੋ ਤੇ ਆਪਾਂ ਕਦੀ ਕਦੀ ਜਦੋਂ ਟਾਈਮ ਹੁੰਦਾ ਚੈਟ ਕਰ ਲਈਦੀ ਹੈ ਸਨੈਪਚੈਟ ਤੇ ਸਾਰਿਆਂ ਦੇ ਨਾਲ ਜਿੰਨਾ ਕੁ ਮੌਕਾ ਮਿਲਦਾ ਸੋ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਅੱਜ ਦਾ ਸਾਡਾ ਵਲੌਗ ਕਿੱਦਾਂ ਦਾ ਲੱਗਿਆ ਵੇਟ ਵੇਟ ਹਾਂਜੀ ਗਾਇਸ ਸਬਸਕ੍ਰਾਈਬ ਵੀ ਕਰ ਲਿਓ ਤੇ ਬੈਲ ਆਈਕਨ ਨੂੰ ਹਾਲ ਤੇ ਪ੍ਰੈਸ ਕਰ ਦਿਓ ਜਿਵੇਂ ਤੁਹਾਨੂੰ ਸਾਡੇ ਵਲੌਗ ਦੀ ਨੋਟੀਫਿਕੇਸ਼ਨ ਮਿਲਦੀ ਰਹੇ ਫੈਨਸ ਫਤਿਹ ਤੁਹਾਨੂੰ ਹਰ ਵਾਰ ਕਹਿੰਦਾ ਵਿਚਾਰਾ ਕਿਊਟ ਜੇ ਬੱਚੇ ਦਾ ਕਹਿਣਾ ਮੰਨਿਓ ਸਾਰੇ ਜਾਣੇ ਜਲਦੀ ਜਲਦੀ ਸਬਸਕ੍ਰਾਈਬ ਕਰ ਲਿਓ ਫਿਰ ਤੂੰ ਵੀ ਕੁਝ ਬੋਲ ਫੈਨਸ ਲਾਈਕ ਜ਼ਰੂਰ ਕਰਿਓ ਤੂੰ ਕਹਤਾ ਹੈ ਨੈਕਸਟ ਵੀਡੀਓ ਬਾਏ ਬਾਏ ਟੇਕ ਕੇਅਰ ਗੁੱਡ ਨਾਈਟ ਸਵੀਟ ਡ੍ਰੀਮਸ ਬਾਏ